ਤੁਹਾਡਾ ਸਾਰਿਆਂ ਦਾ ਸਵਾਗਤ ਹੈ ਅੱਜ ਦੇ ਸ਼ੋਅ ਦੇ ਵਿੱਚ। ਤੇ ਅੱਜ ਅਸੀਂ ਤੁਹਾਨੂੰ ਇੱਕ ਇੰਪੋਰਟੈਂਟ ਸਵਾਲ ਦਾ ਜਵਾਬ ਦੇਣ ਜਾ ਰਹੇ ਹਾਂ। ਦੋਸਤੋ, 2020 ਦੇ ਵਿੱਚ ਚੱਲੇ ਕਿਸਾਨੀ ਮੋਰਚੇ, ਜਿਸ ਦੇ ਵਿੱਚ 537 ਜਾਨਾਂ ਗਈਆਂ, ਜੋ ਕਿ 1 ਸਾਲ 4 ਮਹੀਨਿਆਂ ਤੇ 2 ਦਿਨ ਚੱਲਿਆ, ਜਿਸ ਦੇ ਪਿੱਛੇ ਸੈਂਟਰ ਦੀ ਸਰਕਾਰ ਵੱਲੋਂ ਲਿਆਂਦੇ ਗਏ 3 ਖੇਤੀਬਾੜੀ ਕਾਨੂੰਨ, ਜੋ ਕਿ ਉਹਨਾਂ ਨੇ ਆਪਣੇ ਮਿੱਤਰਾਂ ਦੇ ਲਈ ਲਿਆਂਦੇ ਸਨ। ਪਰ ਕੀ ਤੁਸੀਂ ਮੰਨਦੇ ਹੋ ਕਿ ਸਿਰਫ 2 ਬੰਦਿਆਂ ਦੀ ਮਦਦ ਦੇ ਲਈ ਹੀ ਇੱਕ ਸੈਂਟਰ ਦੀ ਗਵਰਨਮੈਂਟ ਐਡਾ ਵੱਡਾ ਰਿਸਕ ਲਏਗੀ ਪੰਜਾਬ, ਹਰਿਆਣਾ, ਰਾਜਸਥਾਨ ਅਤੇ ਯੂਪੀ ਵਰਗੇ ਖੇਤਰਾਂ ਦੇ ਵਿੱਚ? ਹਾਲਾਂਕਿ ਪ੍ਰਧਾਨ ਮੰਤਰੀ ਨੇ ਉਹ ਕਾਨੂੰਨ ਮਾਫੀ ਮੰਗ ਕੇ ਵਾਪਸ ਲੈ ਲਏ, ਪਰ ਅਜੇ ਤੱਕ ਖਤਰਾ ਟਲਿਆ ਨਹੀਂ। ਸਾਰੇ ਪੰਜਾਬ ਵਾਸੀਆਂ ਨੂੰ ਇਹ ਲੱਗਦਾ ਹੈ ਕਿ ਉਹਨਾਂ ਨੇ ਉਹ ਮੋਰਚਾ ਜਿੱਤ ਲਿਆ, ਪਰ ਮੈਂ ਤੁਹਾਨੂੰ ਦੱਸ ਦਵਾਂ ਕਿ ਮੋਰਚਾ ਜਿੱਤਿਆ ਨਹੀਂ, ਸਿਰਫ ਚੁੱਕਿਆ ਗਿਆ ਹੈ। ਜੰਗ ਕਿਸਾਨੀ ਦੀ ਅੱਜ ਵੀ ਚੱਲ ਰਹੀ ਹੈ ਤੇ ਕਿਸਾਨੀ ਅੱਜ ਵੀ ਡੁੱਬ ਰਹੀ ਹੈ। ਕੱਲੀ ਹਿੰਦੁਸਤਾਨ ਦੀ ਕਿਸਾਨੀ ਨਹੀਂ, ਸਾਰੀ ਦੁਨੀਆ ਦੀ ਕਿਸਾਨੀ ਇਸ ਦੇ ਨਾਲ ਡੁੱਬ ਰਹੀ ਹੈ। ਦੋਸਤੋ, ਅੱਜ ਅਸੀਂ ਇਸ ਪਲੇਟਫਾਰਮ ਤੋਂ ਤੁਹਾਨੂੰ ਦੱਸਣ ਜਾ ਰਹੇ ਹਾਂ ਅਤੇ ਅਸੀਂ ਆਗਾਹ ਕਰਨ ਜਾ ਰਹੇ ਹਾਂ ਤੁਹਾਨੂੰ ਕਿਸਾਨੀ ਅਤੇ ਕਿਸਾਨੀ ਦੇ ਉੱਤੇ ਵੱਧਦੇ ਖਤਰੇ ਦੇ ਬਾਰੇ। ਸ਼ਾਇਦ ਤੁਹਾਨੂੰ ਨਾ ਪਤਾ ਹੋਏ ਕਿ PL 480 ਦੇ ਤਹਿਤ ਕਣਕ ਆਉਂਦੀ ਨਹੀਂ ਸੀ ਅਮਰੀਕਾ ਤੋਂ ਇੰਡੀਆ ਨੂੰ, ਕਿਉਂਕਿ ਇੰਡੀਆ ਆਜ਼ਾਦੀ ਤੋਂ ਬਾਅਦ ਸੈਲਫ ਸਫੀਸ਼ੀਐਂਟ ਨਹੀਂ ਸੀ ਅਤੇ ਇਸ ਦੇ ਕਾਰਨ ਉਸ ਨੂੰ ਅਮਰੀਕਾ ਦੇ ਉੱਤੇ ਨਿਰਭਰ ਹੋਣਾ ਪੈਂਦਾ ਸੀ ਕਣਕ ਦੇ ਲਈ, ਜੋ ਕਿ ਸਮੇਂ ਦੇ ਮੁਤਾਬਕ ਦੱਸਦੇ ਹਨ ਕਿ ਲਾਲ ਰੰਗ ਦੀ ਕਣਕ ਹੁੰਦੀ ਸੀ ਅਤੇ ਉਸ ਨੂੰ ਗਰਮ ਰੋਟੀਆਂ ਹੀ ਖਾਧੀਆਂ ਜਾ ਸਕਦੀਆਂ ਸਨ। ਅਤੇ ਇਸ ਦਾ ਸੋਲੂਸ਼ਨ ਲੱਭਣ ਦੇ ਲਈ ਚੁਣਿਆ ਗਿਆ ਪੰਜਾਬ ਨੂੰ, ਅਤੇ ਪੰਜਾਬ ਨੂੰ ਝੂਠੇ ਵਾਅਦੇ ਦਿੱਤੇ ਗਏ ਅਤੇ ਝੂਠੀ ਤਰੱਕੀ ਦਾ ਰਾਹ ਦਿਖਾਇਆ ਗਿਆ ਅਤੇ ਕੈਮੀਕਲਾਂ ਦੇ ਰਾਹ ਪਾ ਦਿੱਤਾ ਗਿਆ। ਦੋਸਤੋ, 1968 ਦੇ ਵਿੱਚ, ਯਾਨੀ ਕਿ 1968 ਦੇ ਵਿੱਚ ਸ਼ੁਰੂਆਤ ਹੁੰਦੀ ਹੈ ਗ੍ਰੀਨ ਰੈਵੋਲੂਸ਼ਨ ਦੀ, ਜਿਸ ਦੇ ਤਹਿਤ ਕਿ ਸਾਰੇ ਹਿੰਦੁਸਤਾਨ ਦਾ ਢਿੱਡ ਭਰਿਆ ਗਿਆ, ਪਰ ਪੰਜਾਬ ਗਰੀਬ ਤੇ ਕੰਗਾਲ ਹੋ ਗਿਆ। ਨਾ ਤਾਂ ਪੰਜਾਬ ਦੇ ਕੋਲ ਉਸ ਦਾ ਆਬ ਯਾਨੀ ਕਿ ਪਾਣੀ ਅਤੇ ਨਾ ਹੀ ਉਸ ਦੀ ਜ਼ਮੀਨ ਰਹੀ। 1991 ਦੇ ਵਿੱਚ ਭਾਰਤ ਦੀ ਕੋਈ ਮਾਲੀ ਹਾਲਤ ਚੰਗੀ ਨਹੀਂ ਸੀ, ਜਿਸ ਦੇ ਕਾਰਨ ਪੋਲੀਟੀਕਲ ਇੰਸਟੇਬਿਲਿਟੀ ਅਤੇ ਇਰਾਕ ਅਤੇ ਕੁਵੈਤ ਦੇ ਵਿੱਚ ਲੱਗੀ ਹੋਈ ਜੰਗ ਸੀ, ਜਿਸ ਦੇ ਕਾਰਨ ਤੇਲ ਦਾ ਰੇਟ ਕਾਫੀ ਵੱਧ ਚੁੱਕਿਆ ਸੀ, ਜਿਸ ਦੇ ਤਹਿਤ ਭਾਰਤ ਨੂੰ ਆਪਣੀਆਂ ਪੇਮੈਂਟਾਂ ਕਰਨ ਦੇ ਵਿੱਚ ਕਾਫੀ ਜ਼ਿਆਦਾ ਤੰਗੀ ਆ ਰਹੀ ਸੀ ਅਤੇ ਉਹ ਕਾਫੀ ਹੀ ਵੱਡੀ ਫਾਈਨੈਂਸ਼ੀਅਲ ਕ੍ਰਾਈਸਿਸ ਦੇ ਵਿੱਚ ਸੀ। ਜਿਸ ਤੋਂ ਬਾਅਦ ਉਸ ਸਮੇਂ ਦੇ ਪ੍ਰਧਾਨ ਮੰਤਰੀ PV ਨਰਸਿਮਹਾ ਰਾਓ ਨੇ ਮਨਮੋਹਨ ਸਿੰਘ ਨੂੰ ਫਾਈਨੈਂਸ ਮਿਨਿਸਟਰ ਚੁਣਿਆ ਅਤੇ ਫਾਈਨੈਂਸ ਮਿਨਿਸਟਰ ਮਨਮੋਹਨ ਸਿੰਘ ਨੇ ਕਈ ਸਮਝੌਤੇ ਕੀਤੇ ਅਤੇ ਹਿੰਦੁਸਤਾਨ ਨੂੰ ਇਸ ਸੰਕਟ ਦੇ ਵਿੱਚੋਂ ਕੱਢਿਆ। ਸਮੇਂ ਦੇ ਮੁਤਾਬਕ ਉਹ ਸਹੀ ਫੈਸਲੇ ਸਨ। ਦੋਸਤੋ, ਉਸ ਸਮੇਂ ਹਿੰਦੁਸਤਾਨ ਨੇ $2 ਬਿਲੀਅਨ ਦਾ ਕਰਜ਼ਾ IMF ਤੋਂ ਲਿਆ, ਜਿਸ ਦੇ ਤਹਿਤ ਕਿ ਉਹ ਕੁਝ ਸ਼ਰਤਾਂ ਦੇ ਤਹਿਤ ਬੰਦ ਗਿਆ ਅਤੇ ਉਸ ਨੂੰ ਆਪਣਾ 67 ਟਨ ਸੋਨਾ ਗਹਿਣੇ ਰੱਖਣਾ ਪਿਆ। ਕੀ ਤੁਸੀਂ ਜਾਣਦੇ ਹੋ ਕਿ ਇਹਨਾਂ ਸ਼ਰਤਾਂ ਦੇ ਵਿੱਚ ਇੱਕ ਸ਼ਰਤ ਇਹ ਸੀ ਕਿ ਹਿੰਦੁਸਤਾਨ ਦੀ ਗਵਰਨਮੈਂਟ ਡਿਸਇਨਵੈਸਟਮੈਂਟ ਕਰੇਗੀ ਪਬਲਿਕ ਸੈਕਟਰ ਦੇ ਵਿੱਚ, ਅਤੇ ਇਸ ਤੋਂ ਇਲਾਵਾ ਹਿੰਦੁਸਤਾਨ ਦੀ ਗਵਰਨਮੈਂਟ ਸਬਸਿਡੀ ਘਟਾਏਗੀ ਫਰਟੀਲਾਈਜ਼ਰ ਦੇ ਉੱਤੇ, ਅਤੇ ਸ਼ੂਗਰ ਦੇ ਉੱਤੇ ਜਿਹੜਾ ਫਰਟੀਲਾਈਜ਼ਰ ਹੈ ਉਹਦੀ ਸਬਸਿਡੀ ਬਿਲਕੁਲ ਹੀ ਖਤਮ ਕਰ ਦੇਗੀ। ਦੋਸਤੋ, ਇਸ ਤੋਂ ਬਾਅਦ ਹਿੰਦੁਸਤਾਨ ਯਾਨੀ ਕਿ ਇੰਡੀਆ ਦੁਨੀਆ ਦੇ ਲਈ ਖੁੱਲ੍ਹ ਗਿਆ ਅਤੇ ਕਈ ਅੰਤਰਰਾਸ਼ਟਰੀ ਕੰਪਨੀਆਂ ਇੰਡੀਆ ਦੇ ਵਿੱਚ ਵਪਾਰ ਕਰਨ ਦੇ ਲਈ ਆ ਗਈਆਂ ਅਤੇ ਇੰਡੀਆ ਗਰੋਥ ਦੇ ਵੱਲ ਵਧਣ ਲੱਗਾ। ਪਰ ਉਸ ਦੀ ਮੋਨੋਪੋਲੀ ਆਪਣੀ ਹੀ ਕੰਟਰੀ ਉੱਤੋਂ ਟੁੱਟ ਜਾਂਦੀ ਹੈ, ਜਿਸ ਦੇ ਕਾਰਨ ਕਾਫੀ ਅੰਤਰਰਾਸ਼ਟਰੀ ਕੰਪਨੀਆਂ ਇੰਡੀਆ ਨੂੰ ਆਪਣਾ ਟਾਰਗੇਟ ਬਣਾਈ ਬੈਠੀਆਂ ਸਨ, ਕਿਉਂਕਿ ਇਸ ਵਿੱਚ ਕਾਫੀ ਜ਼ਿਆਦਾ ਪਾਪੂਲੇਸ਼ਨ ਹੈ ਤੇ ਉਹਨਾਂ ਨੇ ਇੱਥੇ ਆਣ ਕੇ ਵਪਾਰ ਸ਼ੁਰੂ ਕਰ ਦਿੱਤਾ। ਦੋਸਤੋ, ਅੱਜ ਵੀ ਫਰਟੀਲਾਈਜ਼ਰ ਦੀ ਕਾਫੀ ਜ਼ਿਆਦਾ ਸ਼ਾਰਟੇਜ ਹੈ ਅਤੇ ਇੱਕ ਵੱਡਾ ਕ੍ਰਾਈਸਿਸ ਚੱਲਦਾ ਹੈ ਦੁਨੀਆ ਦੇ ਉੱਤੇ। To international diplomats, the topic on everyone's minds Fertilizer is fertilizer.
ਕੀ ਇਹ ਇਕੱਲੇ ਹਿੰਦੁਸਤਾਨ ਦੇ ਹੀ ਫਾਰਮਰਾਂ ਦੇ ਨਾਲ ਹੋ ਰਿਹਾ ਹੈ? ਨਹੀਂ, ਇਹ ਸਾਰੀ ਦੁਨੀਆ ਦੇ ਉੱਤੇ ਹੀ ਚੱਲ ਰਿਹਾ ਹੈ। ਤੁਸੀਂ ਸੁਣੋ ਇਹ ਵਿਕਟਰ ਡੇਵਿਡ ਹੈਂਸਨ ਦੇ ਵੱਲੋਂ ਕਹੀ ਗਈ ਛੋਟੀ ਜੀ ਗੱਲਬਾਤ। Advancements. Farming is becoming more efficient, delivering more food to more places. But family farmers are shrinking in California. I have 42 acres left of 180. All my siblings sold out and moved away. Most people I know, where I'm looking out the window now, they have all moved away. All of their land is either corporate farmed or corporate. ਪਹਿਲਾਂ ਤੁਹਾਨੂੰ ਅਸੀਂ ਇੱਕ ਗਰੁੱਪ ਨੂੰ ਇੰਟਰੋਡਿਊਸ ਕਰਨਾ ਚਾਹੁੰਦੇ ਹਾਂ, ਤੁਹਾਨੂੰ ਗਰੁੱਪ ਬਣਾਉਣਾ ਚਾਹੁੰਦੇ ਹਾਂ। ਇਸ ਦਾ ਨਾਮ ਹੈ ਵਰਲਡ ਇਕਨੋਮਿਕ ਫੋਰਮ। ਇਹ ਬਣਾਇਆ ਗਿਆ ਹੈ ਕਲਾਸ ਸ਼ਵਾਬ ਦੇ ਦੁਆਰਾ। Now, what's the first word that springs to your mind? The word reset, I think, is appropriate because we are now still fighting the virus, but we can be rather optimistic after what we have seen with the announcement of vaccines. Now we have to think how to structure, how to design the post-corona era. And here, of course, the word reset comes to my mind because one thing is clear. We cannot come back to the old normal. We have to use this opportunity as our parents and grandparents have done after the World War II to really reflect on what went wrong and what could we do better. ਕਲਾਸ ਸ਼ਵਾਬ ਹੈਨਰੀ ਕਿਸਿੰਜਰ ਦਾ ਸਟੂਡੈਂਟ ਸੀ ਅਤੇ ਇਹਨੂੰ 1971 ਦੇ ਵਿੱਚ ਜਨੇਵਾ ਦੇ ਵਿੱਚ ਬਣਾਇਆ ਗਿਆ। ਇਹ ਉਹੀ ਹੈਨਰੀ ਕਿਸਿੰਜਰ ਸੀ ਜੋ ਕਿ ਰਿਚਰਡ ਨਿਕਸਨ ਦਾ ਸੈਕਟਰੀ ਸੀ। ਇਹੀ ਹੈਨਰੀ ਕਿਸਿੰਜਰ ਸੀ ਜਿਸ ਨੇ ਪੈਟਰੋ ਡਾਲਰ ਨੂੰ ਇਨਵੈਂਟ ਕੀਤਾ ਸੀ ਅਤੇ ਸਾਊਦੀ ਦੇ ਨਾਲ ਪੈਟਰੋ ਡਾਲਰ ਦੀ ਡੀਲ ਬਣਵਾਈ ਸੀ। ਅਤੇ ਫੇਮਸਲੀ ਇਸਨੇ ਕਿਹਾ ਸੀ, ਇਫ ਯੂ ਕੰਟਰੋਲ ਦ ਫੂਡ you control the people. If you control the energy, you control the continent. And if you control the money, you control the world. ਦੋਸਤੋ 1991 ਤੋਂ ਬਾਅਦ ਪਹੁੰਚਦਾ ਹਿੰਦੁਸਤਾਨ ਪਹੁੰਚ ਗਿਆ 2020 ਦੇ ਵਿੱਚ, ਜਿਸ ਤੋਂ ਬਾਅਦ ਇੱਕ ਕਿਸਾਨੀ ਮੋਰਚਾ ਚੱਲਿਆ। ਹੁਣ ਤੁਹਾਨੂੰ ਅਸੀਂ ਦਿਖਾਇਆ ਇਸ ਗਰੁੱਪ ਦੇ ਬੋਰਡ ਆਫ ਡਾਇਰੈਕਟਰਸ ਨੂੰ ਬਣਾਉਂਦੇ। ਕੀ ਤੁਸੀਂ ਜਾਣਦੇ ਹੋ ਕਿ ਇਸ ਦਾ ਨੰਬਰ 2 ਯਾਨੀ ਕਿ ਪੂਰੀ ਆਫੀਸ਼ੀਅਲ ਵੈਬਸਾਈਟ ਤੇ ਨੰਬਰ 2 ਪਰ ਬੋਰਡ ਆਫ ਡਾਇਰੈਕਟਰਸ ਦੇ ਵਿੱਚ ਨੰਬਰ 1 ਕੌਣ ਹੈ? ਉਸ ਦਾ ਨਾਮ ਹੈ ਮੁਕੇਸ਼ ਅੰਬਾਨੀ। ਇਸ ਦੇ ਬੋਰਡ ਆਫ ਡਾਇਰੈਕਟਰ ਦੇ ਵਿੱਚ ਕਾਫੀ ਹੀ ਜ਼ਿਆਦਾ ਇੰਪੋਰਟੈਂਟ ਬੰਦੇ, ਜਿਨ੍ਹਾਂ ਦੇ ਵਿੱਚ ਮੁਕੇਸ਼ ਅੰਬਾਨੀ, ਲੈਰੀ ਫਿੰਕ ਬਲੈਕ ਰੌਕ ਦੇ CEO ਹਨ। ਬਲੈਕ ਰੌਕ, ਸਟੇਟ ਸਟਰੀਟ ਅਤੇ ਵੈਨਗਾਰਡ, ਇਹ ਤਿੰਨੇ ਫਰਮਾਂ 87% ਕੰਟਰੋਲ ਕਰਦੀਆਂ ਹਨ S&P 500 ਕੰਪਨੀਆਂ। ਦੋਸਤੋ ਇਹ S&P 500 ਕੰਪਨੀਆਂ ਦੇ ਵਿੱਚ ਨਾ ਆਉਂਦਾ ਹੈ ਐਪਲ, ਗੂਗਲ, ਐਮਾਜ਼ੋਨ, ਇਹਨਾਂ ਵਗੈਰਾ ਕੰਪਨੀਆਂ ਦਾ। ਤੇ ਇਹਨਾਂ ਦੀ ਕੁੱਲ ਕੀਮਤ ਜਾਣੀ ਕਿ ਨੈਟ ਵਰਥ ਐਸਟੀਮੇਟਡ ਹੈ $34 ਟ੍ਰਿਲੀਅਨ। ਦੋਸਤੋ ਜੇ ਮੈਂ ਤੁਹਾਨੂੰ ਹਰ ਸੈਕਿੰਡ $1 ਦੇਵਾਂ ਤੇ ਤੁਹਾਡੀ ਲਾਈਫ ਟਾਈਮ ਦੇ ਵਿੱਚ ਤੁਹਾਨੂੰ 32,000 ਕੁਛ ਸਾਲ ਲੱਗਣਗੇ $1 ਟ੍ਰਿਲੀਅਨ ਹਰ ਸੈਕਿੰਡ ਦੇ ਲਈ ਮੇਰੇ ਹੱਥੋਂ ਫੜਨ ਦੇ ਲਈ। ਐਵਰੇਜ ਤੇ ਤੁਸੀਂ 27 ਤੋਂ 32,000 ਸਾਲ ਵੀ ਲਗਾ ਲਓ ਤਾਂ ਤੁਸੀਂ ਦੇਖ ਲਓ ਵੀ ਕਿੰਨੇ ਪੈਸੇ ਹੋਣਗੇ। $1 ਟ੍ਰਿਲੀਅਨ ਦੇ ਇਹਨਾਂ ਦੇ ਕੋਲ, $34 ਟ੍ਰਿਲੀਅਨ S&P 500 ਕੰਪਨੀਆਂ ਦੇ ਵਿੱਚ ਟੁਗੈਦਰ ਹੈ ਤੇ ਇਹਨਾਂ ਦੇ ਕੋਲ 87% ਕੰਟਰੋਲ ਹੈ। ਇਹ ਤਿੰਨੇ ਕੰਪਨੀਆਂ ਇੱਕ ਦੂਜੇ ਨੂੰ ਹੀ ਓਨ ਕਰਦੀਆਂ ਹਨ। ਤੁਸੀਂ ਇਹ ਦੇਖਿਆ ਹੀ ਹੋਏਗਾ ਕਿ ਜਿਸ ਤਰ੍ਹਾਂ NDTV ਵੀ ਇੱਕ ਦੂਸਰੇ ਦੇ ਦੁਆਰਾ ਹੀ ਲੋਨ ਲੈ ਕੇ ਕੰਪਨੀਆਂ ਦੇ ਕੋਲੋਂ ਇੱਕ ਦੂਜੇ ਨੂੰ ਦਿੱਤਾ ਗਿਆ, ਇਸੇ ਤਰੀਕੇ ਹੀ ਇਹ ਕੰਪਨੀਆਂ ਵੀ ਇੱਕ ਦੂਜੇ ਨੂੰ ਹੀ ਕੰਟਰੋਲ ਕਰਦੀਆਂ ਜਾਂ ਓਨ ਕਰਦੀਆਂ ਅਤੇ ਲੈਰੀ ਫਿੰਕ ਇਹਨਾਂ ਦੇ CEO। ਦੋਸਤੋ ਉਸ ਤੋਂ ਬਾਅਦ ਨਾਂ ਆਉਂਦਾ ਹੈ ਇੱਕ ਮਹਾਨ ਸ਼ਖਸੀਅਤ ਕੈਨੇਡਾ ਦੀ, ਜਿਸ ਦਾ ਨਾਂ ਹੈ ਕ੍ਰਿਸਟੀਆ ਫਰੀਲੈਂਡ, ਜੋ ਕਿ ਫਾਈਨੈਂਸ ਮਿਨਿਸਟਰ ਹਨ ਕੈਨੇਡਾ ਦੇ ਅਤੇ ਡੈਪੂਟੀ ਪ੍ਰਾਈਮ ਮਿਨਿਸਟਰ ਹਨ। ਇੱਕ ਇੰਪੋਰਟੈਂਟ ਨਾਂ ਅਸੀਂ ਤੁਹਾਨੂੰ ਬਾਅਦ ਦੇ ਵਿੱਚ ਦੱਸਾਂਗੇ। ਦੋਸਤੋ ਤੁਸੀਂ
ਜਦੋਂ ਇਸ ਗਰੁੱਪ ਦੀ ਆਫੀਸ਼ੀਅਲ ਵੈਬਸਾਈਟ ਤੇ ਜਾ ਕੇ ਆਵਰ ਪਾਰਟਨਰ ਸਰਚ ਕਰੋਗੇ ਤਾਂ ਤੁਹਾਨੂੰ ਇੱਕ ਲੰਬੀ ਲਿਸਟ ਮਿਲੇਗੀ A to Z, ਜਿਸ ਦੇ ਵਿੱਚ ਕੀ ਤਰ੍ਹਾਂ ਤਰ੍ਹਾਂ ਦੇ ਬੈਂਕ ਅਤੇ ਕੁਝ ਕੰਪਨੀਆਂ ਮੈਂ ਤੁਹਾਨੂੰ ਦੱਸ ਦਿੰਦਾ ਹਾਂ, ਜਿਸ ਤਰ੍ਹਾਂ ਕਿ ਐਪਲ, ਅਡਾਨੀ ਗਰੁੱਪ, ਗੂਗਲ, ਗੋਲਡਮਨ ਸੈਕਸ, ਮੈਟਾ, ਮਾਈਕਰੋਸਾਫਟ ਅਤੇ ਹੋਰ ਕੁਝ ਕੰਪਨੀਆਂ। ਇਸ ਪਲੇਟਫਾਰਮ ਦੇ ਉੱਤੇ ਪ੍ਰਾਈਮ ਮਿਨਿਸਟਰ ਮੋਦੀ ਵੀ ਜਾ ਚੁੱਕੇ ਹਨ। ਦੋਸਤੋ, ਤੁਹਾਨੂੰ ਦੱਸਦੇ ਹਾਂ 1944 ਦੇ ਵਿੱਚ ਬ੍ਰੈਟਨ ਵੁੱਡ ਕਾਨਫਰੰਸ ਤੋਂ ਬਾਅਦ 3 ਅਦਾਰੇ ਹੋਂਦ ਦੇ ਵਿੱਚ ਆਉਂਦੇ। ਇੱਕ ਸੀ ਵਰਲਡ ਬੈਂਕ ਜੋ ਕਿ 1944, ਦੂਸਰਾ IMF ਉਹ ਵੀ 1944 ਤੇ ਤੀਸਰਾ UNO ਯਾਨੀ ਕਿ ਯੂਨਾਈਟਿਡ ਨੇਸ਼ਨ ਜੋ ਕਿ 1945 ਦੇ ਵਿੱਚ ਹੋਂਦ ਦੇ ਵਿੱਚ ਆਉਂਦਾ ਹੈ। ਵਰਲਡ ਬੈਂਕ ਅਤੇ IMF ਦੋਵੇਂ ਇੱਕ ਤਰ੍ਹਾਂ ਇਕੱਠੇ ਹੀ ਕੰਮ ਕਰਦੇ ਹਨ। ਵਰਲਡ ਬੈਂਕ ਥੋੜਾ ਈਜ਼ੀ ਦਰਾਂ ਦੇ ਉੱਤੇ ਲੋਨ ਦਿੰਦਾ ਹੈ ਅਤੇ IMF ਜਿਹਨੂੰ ਕਿਤੋਂ ਲੋਨ ਨਹੀਂ ਮਿਲਦਾ ਉਹ ਉਸ ਦਾ ਦਰਵਾਜ਼ਾ ਖੜਕਾਉਂਦਾ ਹੈ। ਇਹ ਲੋਨ ਤਾਂ ਦੇ ਦਿੰਦਾ ਹੈ ਪਰ ਇਹ ਕਾਫੀ ਤਰ੍ਹਾਂ ਦੀਆਂ ਸ਼ਰਤਾਂ ਲਗਾਉਂਦਾ ਹੈ। ਕਿ ਇਸ ਗਰੁੱਪ ਦਾ ਕਹਿਣਾ ਹੈ ਕਿ ਇਹ ਪਬਲਿਕ ਪ੍ਰਾਈਵੇਟ ਕਾਰਪੋਰੇਸ਼ਨ ਹਨ। ਪਬਲਿਕ ਯਾਨੀ ਕਿ ਸਰਕਾਰ, ਪ੍ਰਾਈਵੇਟ ਯਾਨੀ ਕਿ ਤੁਸੀਂ ਜਾਣਦੇ ਵੀ ਜਿੰਨੇ ਵੀ ਕੰਪਨੀਆਂ ਵਾਲੇ, ਜਿਸ ਵੱਡੀਆਂ ਕੰਪਨੀਆਂ ਵਾਲੇ ਤੁਸੀਂ ਕਹਿ ਸਕਦੇ, ਮਾਰਕ ਜ਼ਕਰਬਰਗ, ਐਮਾਜ਼ੋਨ ਹੋ ਗਈ, ਅਡਾਨੀ ਗਰੁੱਪ, ਸਾਰੇ ਇਹਨਾਂ ਦੇ ਵਿੱਚ ਹਨ। ਤੁਹਾਨੂੰ ਦੱਸਣ ਜਾ ਰਿਹਾ ਹਾਂ ਉਸ ਇੰਪੋਰਟੈਂਟ ਸ਼ਖਸੀਅਤ ਦਾ ਨਾਮ ਜਿਸ ਦਾ ਨਾਮ ਮੈਂ ਪਹਿਲਾਂ ਨਹੀਂ ਦੱਸਿਆ। ਦੇਖੋ ਆ ਵੀਡੀਓ। Made hundreds of millions of people better off, but it did not work for everyone. And therefore, the future is not about global profit. It is about local benefits. ਇਹ ਸਨ ਕ੍ਰਿਸਟੀਨਾ ਜੋਰਜੀਵਾ। ਇਹ ਹਨ ਡਾਇਰੈਕਟਰ ਆਫ IMF ਯਾਨੀ ਕਿ ਇੰਟਰਨੈਸ਼ਨਲ ਮੋਨਿਟਰੀ ਫੰਡ ਦੇ ਡਾਇਰੈਕਟਰ। ਇਹ ਵੀ ਬੋਰਡ ਆਫ ਡਾਇਰੈਕਟਰ ਦੇ ਪਾਰਟਨਰ ਹਨ ਵਰਲਡ ਇਕਨੋਮਿਕ ਫੋਰਮ ਦੇ। ਦੋਸਤੋ, ਇਸ ਸਮੇਂ ਕਿਸਾਨੀ ਦੇ ਉੱਤੇ ਹਰ ਪਾਸਿਓਂ ਹੀ ਹਮਲੇ ਹੋ ਰਹੇ ਅਤੇ ਸਰਕਾਰਾਂ ਕਹਿੰਦੀਆਂ ਕੁਝ ਹੋਰ ਤੇ ਕਰਦੀਆਂ ਕੁਝ ਹੋਰ। ਹਰ ਪਾਸੇ ਹੀ ਕਿਸਾਨੀ ਦੇ ਉੱਤੇ ਤਸ਼ੱਦਦ ਕੀਤਾ ਜਾ ਰਿਹਾ ਤੇ ਹਰ ਪਾਸੇ ਪ੍ਰੋਟੈਸਟ। ਤੁਹਾਨੂੰ ਸੁਣਾਉਂਦੇ ਹਾਂ ਨੈਦਰਲੈਂਡ ਯਾਨੀ ਕਿ ਹਾਲੈਂਡ ਦੇ ਸਾਬਕਾ ਪ੍ਰਾਈਮ ਮਿਨਿਸਟਰ ਮਾਰਕ ਰੂਟੇ ਦੀ ਵਰਲਡ ਇਕਨੋਮਿਕ ਫੋਰਮ ਤੋਂ ਦਿੱਤੀ ਹੋਈ ਸਪੀਚ, ਜਿਸ ਦੇ ਤਹਿਤ ਕਿ ਉਹ ਲੈਂਡ ਅਤੇ ਐਗਰੀਕਲਚਰ ਰਿਫਾਰਮ ਦੀ ਗੱਲ ਕਰ ਰਹੇ। All of businesses in the agri-food sector should be stimulated and enabled to create scalable solutions. And here I'd like to highlight a World Economic Forum initiative in this regard, the World Economic Forum Food Innovation Hubs. And these hubs in Africa, in Asia, in South America and in Europe will allow businesses to connect regional stakeholders to skill innovations, because this is key, skill innovations that can address food systems challenges. And here I'm particularly proud to announce that the Netherlands will host the global coordinating secretariat of the World Economic Forum Food Innovation Hubs, which will connect all other food innovation hubs. And I believe this is important because it will be facilitating to create the partnerships we need. ਦੋਸਤੋ, ਇਹ ਸੀ ਛੋਟੀ ਜਿਹੀ ਗੱਲਬਾਤ ਅਤੇ ਹੁਣ ਤੁਹਾਨੂੰ ਸੁਣਾਉਂਦੇ ਹਾਂ ਹਾਲੈਂਡ ਦੇ ਵਿੱਚ ਚੱਲ ਰਹੇ ਪ੍ਰੋਟੈਸਟ ਦੀ ਕਹਾਣੀ। Farmers from all over the country headed to the little town of Stroe. Ignoring police instructions, they blocked motorways, causing traffic chaos. The rally was held at one of the threatened farms and was the largest since protests started a few years ago. Among them were many young farmers who blamed the government for ruining their future, like 19-year-old Jesse Baars, who wants to follow his father's footsteps and take over the family's dairy farm. Op het moment denk ik niet dat we veel toekomst hebben bij ons. I don't think I have a future in farming because we have to reduce our cattle by 70%. With only 80 cows, this won't be profitable, so we will have to close. Dat is geen optie. Farms near national parks are hit the hardest, according to a recent government plan.
Ecosystems in the Netherlands have been severely damaged by nitrogen pollution, and the country has failed to meet European standards. Nearly half of these emissions are caused by animal feces produced at large-scale farms. An important meat exporter, the Netherlands has nearly 50,000 farmers, keeping millions of animals. Isabelle van der Kief takes care of 1,800 calves. She says farmers' actions have not affected popular support. Met deze actie echt wel heel erg veel support van burgers. We received a lot of support with this protest. When we were travelling, we got many thumbs up of people passing by. You feel that they really understand that we don't want to cause trouble and that this is just a cry for help. Anger among Dutch farmers has reached boiling point, looking at the thousands that have left their farms to attend this rally. While many here realize that farming in the Netherlands will have to change drastically, they blame the government for singling out farmers for widespread nitrogen pollution. To reduce emissions, the government has allocated 25 billion euros to compensate farmers, move them or make farms more environmentally friendly. This nitrogen policy is, let me say, a disaster, a great disaster. We need time, we need space, and we need much more better policy. On Thursday, Dutch Parliament will debate the government plans. Farmers say more protests will follow. ਨੈਦਰਲੈਂਡ ਦੇ ਫਾਰਮਰਸ ਵਰਲਡ ਦੇ ਚੋਟੀ ਦੇ ਫਾਰਮਰਸ ਦੇ ਵਿੱਚ ਆਉਂਦੇ ਹਨ। ਉਹਨਾਂ ਦਾ ਰੈਂਕ ਪਹਿਲਾ ਜਾਂ ਦੂਸਰਾ ਹੈ। ਇਹ ਬਹੁਤ ਹੀ ਘੱਟ ਪੋਲੂਸ਼ਨ ਅਤੇ ਬਹੁਤ ਹੀ ਵਧੀਆ ਪ੍ਰੋਡਕਸ਼ਨ ਕਰਦੇ ਹਨ, ਪਰ ਸਰਕਾਰਾਂ ਵੱਲੋਂ ਇਹਨਾਂ ਨੂੰ ਖੇਡਿਆ ਜਾ ਰਿਹਾ ਹੈ ਕਿਉਂਕਿ ਇਹ ਚਾਹੁੰਦੇ ਹਨ ਕਿ ਪਬਲਿਕ ਪ੍ਰਾਈਵੇਟ ਕਾਰਪੋਰੇਸ਼ਨ ਹੀ ਸਭ ਕੁਝ ਸਾਹਮਣੇ। ਇਸੇ ਸਾਲ 2023 ਦੇ ਵਿੱਚ ਮਾਰਕ ਨੈਦਰਲੈਂਡ ਦੇ ਸਾਬਕਾ ਪ੍ਰਾਈਮ ਮਿਨਿਸਟਰ ਰਿਜ਼ਾਈਨ ਕਰ ਦਿੰਦੇ ਹਨ ਅਤੇ ਰਿਜ਼ਾਈਨ ਦੇ ਪਿੱਛੇ ਹੁੰਦੀ ਹੈ ਇਮੀਗ੍ਰੇਸ਼ਨ ਪਾਲਿਸੀ। ਇਹ ਪਾਵਰ ਦੇ ਵਿੱਚ ਹੁੰਦੇ ਹਨ ਕੋਲੀਜਨ ਗਵਰਨਮੈਂਟ ਦੇ ਵਿੱਚ, ਅਤੇ ਜਿਸ ਦੇ ਕਾਰਨ ਇਹਨਾਂ ਦੀ ਸਹਿਮਤੀ ਨਹੀਂ ਬਣਦੀ ਦੂਸਰੀ ਪਾਰਟੀ ਦੇ ਨਾਲ ਤੇ ਇਹਨਾਂ ਨੂੰ ਰਿਜ਼ਾਈਨ ਕਰਨਾ ਪਿਆ। ਦੋਸਤੋ, ਇਹ ਪਹਿਲਾ ਹਮਲਾ ਨਹੀਂ ਕਿਸਾਨੀ ਦੇ ਉੱਤੇ, ਇਹ ਤੋਂ ਪਹਿਲਾਂ ਵੀ ਕਿਸਾਨੀ ਦੇ ਉੱਤੇ ਹਮਲੇ ਹੋ ਚੁੱਕੇ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਕਿ ਹਮਲਿਆਂ ਦੀ ਇੱਕ ਤਰ੍ਹਾਂ ਦੀ ਮਾਡਰਨ ਹਿਸਟਰੀ ਦੇ ਵਿੱਚ ਸਭ ਤੋਂ ਵੱਡੀ ਐਗਜ਼ਾਮਪਲ ਹੈ, ਉਹ ਹੈ ਜੋਸਫ ਸਟਾਲਿਨ। ਜੋਸਫ ਸਟਾਲਿਨ ਨੇ ਯੂਕਰੇਨ ਦੇ ਉੱਤੇ ਕਬਜ਼ਾ ਕੀਤਾ। ਕਬਜ਼ਾ ਕਰਨ ਤੋਂ ਬਾਅਦ USSR ਦਾ ਇੱਕ ਵੱਡਾ ਸੁਪਨਾ ਪੂਰਾ ਕਰਨ ਦੇ ਲਈ ਉਹਨੇ ਉਹਨਾਂ ਦੀਆਂ ਜ਼ਮੀਨਾਂ ਖੋਹ ਲਈਆਂ, ਅਤੇ ਜ਼ਮੀਨਾਂ ਖੋਹਣ ਤੋਂ ਬਾਅਦ ਉਹਨਾਂ ਨੂੰ ਇੱਕ ਵੀ ਦਾਣਾ ਆਪਣੇ ਕੋਲ ਰੱਖਣ ਦਾ ਫਰਮਾਨ ਸੁਣਾ ਦਿੱਤਾ, ਜਿਸ ਤੋਂ ਬਾਅਦ ਭੁੱਖਮਰੀ ਦੇ ਕਾਰਨ 5 ਤੋਂ 6 ਮਿਲੀਅਨ ਯੂਕਰੇਨੀਅਨ ਲੋਕ ਜਾਂ ਜੋ ਵੀ ਉਸ ਖਿੱਤੇ ਦੇ ਲੋਕ ਸਨ ਉਹ ਮਾਰੇ ਗਏ। ਦੋਸਤੋ, ਇਹ ਉਹੀ ਲੋਕ ਸਨ ਜੋ ਕਿ ਸਾਰੇ ਰਸ਼ੀਆ ਦਾ ਢਿੱਡ ਭਰ ਰਹੇ ਸਨ, ਪਰ ਆਪ ਭੁੱਖੇ ਮਾਰੇ ਸਨ। ਕਿਉਂਕਿ ਇਹ ਆਪਣੀਆਂ ਜ਼ਮੀਨਾਂ ਦੇ ਮਾਲਕ ਨਹੀਂ ਰਹੇ। ਇਸ ਤੋਂ ਬਾਅਦ ਇਹੀ ਤਜਰਬਾ ਮਾਓ ਸੇ ਤੁੰਗ ਨੇ ਕੀਤਾ ਅਤੇ ਉਸਨੇ 45 ਮਿਲੀਅਨ ਲੋਕਾਂ ਨੂੰ ਮੌਤ ਦੀ ਨੀਂਦ ਸੁਆ ਦਿੱਤਾ। ਦੋਸਤੋ, ਇਹ ਜੰਗ ਕੱਲੀ ਜ਼ਮੀਨ ਦੇ ਲਈ ਹੀ ਲੜੀ ਜਾ ਰਹੀ ਹੈ। ਕੀ ਤੁਸੀਂ ਸੋਚਦੇ ਹੋ ਕਿ ਜੇ ਤੁਸੀਂ ਆਪਣੀ ਜ਼ਮੀਨ ਬਚਾ ਲਈ ਤਾਂ ਤੁਹਾਡੇ ਖੇਤ ਬਚ ਜਾਣਗੇ? ਪਰ ਜੇ ਮੈਂ ਤੁਹਾਨੂੰ ਦੱਸਾਂ ਜੇ ਖੇਤ ਤੇ ਕੁਝ ਹੋਵੇ ਹੀ ਨਾ, ਫਿਰ ਤੁਸੀਂ ਖੇਤਾਂ ਦਾ ਕੀ ਕਰ ਲਓਗੇ? ਦੋਸਤੋ, ਤੁਹਾਨੂੰ ਇੱਕ ਹੋਰ ਕਹਾਣੀ ਸੁਣਾਉਂਦੇ ਆ, ਜੰਗ ਜੋ ਕਿ ਚੱਲ ਰਹੀ ਹੈ ਸੀਡਸ ਦੇ ਉੱਤੇ। GMO, ਜੈਨੇਟਿਕਲੀ ਮੋਡੀਫਾਈਡ ਸੀਡਸ ਇਹਨਾਂ ਨੂੰ ਕਹਿੰਦੇ ਨੇ। ਤੇ ਆਹ ਸੁਣੋ ਤੁਸੀਂ ਕਲਿੱਪ ਬਿਲ ਅਤੇ ਮਲਿੰਡਾ ਗੇਟਸ ਦਾ, ਜੋ ਕਿ ਗੱਲ ਕਰ ਰਹੇ ਹਨ ਜੈਨੇਟਿਕਲੀ ਮੋਡੀਫਾਈਡ ਸੀਡਸ ਦੀ। Farming, you both have talked about how digital technologies from mobile phones to sequencing genomes of seeds could play a very big role in farming in Africa. How big of a role do you see small farmers playing in this effort? Are you focusing on bigger farmers? Just how is this going to play out? We are quite focused on smallholder farmers because the predominant number of Africans farming today are smallholder farmers, and they're on pieces of land that are less than 2 hectares, so it's quite a small farm. There are agro dealers that exist in these countries. We need to get that network up and running, just like we've got the vaccine network up and running and getting vaccines out.
getting up and running. So they're teaching people proper planting, proper fertilize, proper irrigation, and getting them new seeds as they come out. There's fantastic technology going on for pest-resistant seeds, for drought-resistant seeds, flood-resistant seeds as the rains come at different times. And so as people are educated about them and they start to see their neighbors getting, you know, a third more yield off their farm, they say, I want those. So getting those systems up and running. Again, one of the most promising places we see that happening is Ethiopia today. They really have gotten their infrastructure and agriculture working, and that will lift up not just farmers on their own farm so they have more to eat, but they can put it on the local market and it lifts up the economy. There's been talk of gene editing and really getting high tech with seeds. Of course, there's some controversy over that. How big of a role do you think technology and gene editing may be used to really tackle the food problem? Yeah, what are called GMOs are done by changing the genes of the plant, and it's done in a way where there's a very thorough safety procedure, and it's pretty incredible because it reduces the amount of pesticide you need, raises productivity, can help with malnutrition by getting vitamin fortification, and you know, so I think for Africa this is going to make a huge difference, particularly as they face climate change, the increased productivity and resilience of the seeds, most of which will come from the new scientific techniques. So the gene editing just allows that to be done in a more precise way than it's ever been done in the past. So it'll accelerate the rate of innovation. Do you think there's a certain naivete that without that it could be done anyway? That I mean, you've seen the results on the ground of conventional. The Africans, it's up in the air, and you know, Kenya just approved BT maize. The Europeans have decided they don't want to use it, most of them, which is fine. They're not facing malnutrition and starvation. If they want to pay a premium for food of a kind, it's not a huge deal. The U.S., China, Brazil are using these things, and if you want farmers in Africa to improve nutrition and be competitive on the world market, you know, as long as the right safety things are done, that's really beneficial. It's kind of a second round of the Green Revolution. And so the Africans, I think, will choose to let their people have enough to ਇਹ ਸਨ ਬਿਲ ਅਤੇ ਮਲਿੰਡਾ ਗੇਟਸ ਦੇ ਵਿਚਾਰ, ਪਰ ਜੋ ਉਹਨਾਂ ਨੇ ਉਸ ਪਲੇਟਫਾਰਮ ਦੇ ਉੱਤੇ ਕਿਹਾ ਸਭ ਸੱਚ ਹੈ। ਤੁਹਾਡੇ ਲਈ ਇੱਕ ਹੋਰ ਪਰਸਪੈਕਟਿਵ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹੂੰਗਾ। ਇਹ ਨੇ ਡਾਕਟਰ ਵੰਦਨਾ ਸ਼ਿਵਾ। ਸੁਣੋ ਇਹਨਾਂ ਦਾ ਕੀ ਕਹਿਣਾ। ਇੱਕ ਸਮਾਜ ਦੇ ਲਈ ਲੜਾਈ ਕਰਨ ਵਾਲੇ ਕਾਰਨ। You were here, you were fighting Coca-Cola in India over the privatization of water. Now your bullseye is on Monsanto. Why is Monsanto so crucial to this fight over seeds? Monsanto is crucial to this fight because they are the biggest seed company now. Monsanto is privatizing the seed. They control 95% of the cotton in India, 90% of the soy in this country. They've taken over most of the seed companies of the world. You say it's all about seeds and that it comes down to corporations wanting to patent seeds. How does that work? What do you mean it comes down to seeds? Well, it comes down to seed for the simple reason everything begins as seed. The food on our plate, you and me were seed at one point, the little calf that becomes the cow. Seed is the source of life, and seed is the source of renewal of life. That is where life gets renewed in perpetuity. So what does it mean when a corporation patents a seed? The first thing it means is a lie, that I have created it. I have created life. The corporation. The corporations claim that, and you know, we joke and say a GMO, a genetically modified organism, which was the path to get patenting on seeds. I sat at meetings where the corporation said the reason we've got to do genetically modified organisms is because the only way we can claim a patent. A patent is a claim to invention, a claim to creation. And it brings with it an exclusive right to exclude anyone else from using, having, distributing the patented product. ਕਮਾਲ ਦੀ ਗੱਲ ਤਾਂ ਇਹ ਹੈ ਕਿ ਉਹ ਇਨਸਾਨ ਜੋ ਕੁਝ ਵੀ ਨਹੀਂ ਉਗਾਉਂਦਾ ਉਹ ਉਗਾਉਣ ਵਾਲੇ ਨੂੰ ਸਲਾਹ ਦਿੰਦਾ ਹੈ ਜਾਂ ਪਰਮਿਸ਼ਨ ਦਿੰਦਾ ਹੈ। ਹੁਣ ਪਰਮਿਸ਼ਨ ਉਹਦੇ ਕੋਲ ਲੈਣੀ ਪਏਗੀ ਜਿਹਨੇ
ਕਦੀ ਖੇਤ ਦੇ ਵਿੱਚ ਵੜ ਕੇ ਵੀ ਨਹੀਂ ਦੇਖਿਆ। ਦੋਸਤੋ, ਇੱਕ ਟੈਕ ਦਾ ਮਾਈਕਰੋਸਾਫਟ ਨੂੰ ਓਨ ਕਰਨ ਵਾਲਾ ਬਿਲ ਗੇਟਸ, ਉਸ ਦਾ ਖੇਤਾਂ ਦੇ ਵਿੱਚ ਕੀ ਕੰਮ? ਉਹ ਖੇਤੀ ਨੂੰ ਕਿਸ ਤਰਫ ਲੈ ਕੇ ਜਾਣਾ ਚਾਹੁੰਦਾ, ਕਿਹੜੀ ਡਾਇਰੈਕਸ਼ਨ ਵਿੱਚ ਜਾਣਾ ਚਾਹੁੰਦਾ? ਤੁਹਾਨੂੰ ਅੱਗੇ ਜਾ ਕੇ ਅਸੀਂ ਹੋਰ ਵੀ ਕਈ ਕੁਝ ਰਿਵੀਲ ਕਰਦੇ ਹਾਂ, ਜਾਣੀ ਕਿ ਗਾਵਾਂ ਨੂੰ। ਤੁਹਾਨੂੰ ਇਹ ਦੱਸ ਦਈਏ ਕਿ ਇਸ ਸਮੇਂ ਬਿਲ ਗੇਟਸ ਦੇ ਦੁਆਰਾ ਇੱਕ ਹੋਰ ਹਮਲਾ ਹੋ ਰਿਹਾ ਹੈ, ਉਹ ਹੋ ਰਿਹਾ ਹੈ ਗਾਵਾਂ ਦੇ ਉੱਤੇ। ਬਿਲ ਗੇਟਸ ਸੀਵੀਡ ਖਵਾ ਰਿਹਾ ਹੈ ਗਾਵਾਂ ਨੂੰ, ਅਤੇ ਕਈ ਪਲੇਟਫਾਰਮਸ ਦਾ ਇਹ ਕਹਿਣਾ ਹੈ ਕਿ ਗਾਵਾਂ ਯਾਨੀ ਕਿ ਬੀਫ ਅਤੇ ਲੈਂਬ ਇਹ ਕਾਰਬਨ ਐਮਿਸ਼ਨ ਫੈਲਾਉਂਦੇ ਹਨ। ਪਰ ਮੈਂ ਮੰਨਦਾ ਕਿ ਹਿੰਦੁਸਤਾਨ ਦੇ ਵਿੱਚ ਬੀਫ ਨੂੰ ਪਵਿੱਤਰ ਸਮਝਿਆ ਜਾਂਦਾ ਹੈ, ਪਰ ਬਾਹਰਲੀਆਂ ਕੰਟਰੀਆਂ ਦੇ ਵਿੱਚ ਬੀਫ ਆਮ ਹੀ ਖਾਧਾ ਜਾਂਦਾ ਹੈ। ਗਾਵਾਂ ਦੇ ਕਾਰਬਨ ਐਮਿਸ਼ਨ ਘੱਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਲੋਕਾਂ ਨੂੰ ਬਿਯੋਂਡ ਮੀਟ ਵਰਗੇ ਮੀਟ ਦਵਾਏ ਸਬਸਟੀਟਿਊਟ ਦੇ ਲਈ ਦਿੱਤੇ ਜਾ ਰਹੇ ਹਨ। ਦੋਸਤੋ, ਬਿਲ ਗੇਟਸ ਦਾ ਇਹ ਜੰਗ ਤਾਂ ਚੱਲ ਰਹੀ ਹੈ ਫੂਡ ਦੇ ਉੱਤੇ। ਖੇਤੀ ਕਾਨੂੰਨ, ਸੀਡਾਂ ਅਤੇ ਮੀਟ ਨੂੰ ਖਤਮ ਕੀਤਾ ਜਾ ਰਿਹਾ ਹੈ, ਪਰ ਇਹਦਾ ਸੋਲੂਸ਼ਨ ਕੀ ਹੈ? ਇਹਦਾ ਸੋਲੂਸ਼ਨ ਹੈ ਲੈਬ ਗਰੋਨ ਮੀਟ। ਆ ਵੀਡੀਓ ਦੇਖੋ ਤੁਸੀਂ ਬੈਂਜਾਮਿਨ ਨੇਤਨਯਾਹੂ ਦੀ, ਜੋ ਕਿ ਦੇਖ ਰਹੇ ਹਨ ਲੈਬ גרון מੀט. תעשייתית שפיתחנו, שמיועדת להחליף משחטה. לשאלתך לפני כן, פה אנחנו טוענים את המדפסת הזו בתאי גזע, שאנחנו יודעים למיין לשריר ולשומן, והיא יודעת להדפיס טונות ביום. טונות? טונות של בשר מתורבת ביום. זה רק לשם ההמחשה, אתה תוכל לבחור את הסטייק שלך, והמדפסת תתחיל לשחרר סטייקים בקצב תעשייתי. סירליון, אני לא יודע אם אתה אוהב יותר שומן או פחות שומן. כך באמצע. view order, slide to print. ופה בעצם המדפסת מתחילה לייצר סטייקים. סטייקים, הייחודיות פה היא שתאי הגזע נשארים חיים אחרי שהם מודפסים. סטייק יהיה מוכן בסביב הדקה. דקה? דקה. השלב פה הוא שווה ערך לשלב שבו הפרה נולדת בעצם. הפרה לוקח 2 עד שהיא נשחטת, היא מזהמת את העולם בתהליך. פה זה תהליך שהוא הרבה יותר קצר. בלי שטח, בלי מים ובלי בלי תואר. שטח, בלי מים, בלי חתימה פחמנית. בלי פלטות, בלי כלום. בלי פלטות ובלי כלום. איפה הסטייק? הסטייק עכשיו מודפס, ועכשיו אנחנו נעבור זה המקדונלדס של העתיד. כן, כן, זה המקדונלדס, זו הקצבייה והמשחטה של העתיד. פאסט פוד. וההפתעה פה בעצם, אנחנו משיקים היום גם את המדפסת הזו, שהיא סמי תעשייתית. ובואו נעבור למדפסת השנייה, שזה השקה העולמית שלנו, שמדפיסה דג. פה זו מדפסת שמדפיסה מוצר שהוא מוכן לטיגון, מה שנקרא ready to cook. מכיל תאים אמיתיים, אנחנו מדפיסים בו בעצם פילה לוקוס. אין עוד חברה שיודעת לעשות דבר כזה. מכיל תאים אמיתיים, כ3 דקות להדפסה. לוקוס עם טקסטורה מורכבת. עכשיו אני אסגור אותה ונראה לכם כבר את זה מוכן. תן לה להדפיס, ככה זה נראה. ואנחנו נטעם את זה עוד רגע. פילה לוקוס מתורבת, שהודפס מבלי בעצם להשתמש בדג עצמו. וזה מוכן עכשיו. פעם ראשונה בעולם שדבר כזה קורה. אני אומר ככה עכשיו, מה? ਜੇ ਤੁਹਾਨੂੰ ਇਹ ਸਬਸਟੀਟਿਊਟ ਨਹੀਂ ਵਧੀਆ ਲੱਗਾ ਤੇ ਸਾਡੇ ਕੋਲ ਇੱਕ ਸਬਸਟੀਟਿਊਟ ਹੋਰ ਹੈਗਾ, ਤੁਸੀਂ ਉਹ ਦੇਖ ਲਓ। ਇਹ ਹੈ ਵਰਲਡ ਇਕਨੋਮਿਕ ਫੋਰਮ ਦੀ ਆਪਣੀ ਆਫੀਸ਼ੀਅਲ ਵੀਡੀਓ, ਪਲੀਜ਼। It's not normal that you try and create a high technology company that's farming millions of insects right in the heart of London. But insects are just nature's perfect upcycling machines that create organic natural protein that we can feed to animals, eventually maybe humans. ਮੈਂ ਤੁਹਾਨੂੰ ਜਾਣਦੇ ਹੋਏ ਇੱਕ ਹੋਰ ਵੀਡੀਓ ਦਿਖਾਉਣਾ ਚਾਹੁੰਦਾ, ਜਿਸ ਦੇ ਵਿੱਚ ਕੀ ਕੈਨੇਡਾ ਦਾ ਸਭ ਤੋਂ ਵੱਡਾ ਪਲਾਂਟ ਹੈ ਅਤੇ ਇਸ ਦੇ ਵਿੱਚ ਫੂਡ ਦੱਸਿਆ ਗਿਆ। There are about 15 million crickets in this room. Here, they'll live out their lives freely,
until they're transformed into food. The purpose of the condos is to give the crickets somewhere to live, and so generally they are resting inside the condos. They'll come up, have a drink of water, have some food, and then go back down to rest again. It's difficult to perceive how many crickets are actually in a room like this because, of course, they were all living inside their happy little condos. We just take the condo, give it a bang, and all the crickets come out. Most of these crickets will be milled into a powder that can be used like flour. It's good. You can't even taste the cricket. Or you can snack on them whole like chips. This one is ਦੋਸਤੋ ਕਮਾਲ ਦੀ ਗੱਲ ਤਾਂ ਇਹ ਹੈ ਵੀ ਦਿਨ ਰਾਤ ਮਿਹਨਤ ਕਰਨ ਵਾਲਾ ਕਿਸਾਨ ਰੋਟੀ ਹੱਥੋਂ ਵੀ ਤੰਗ ਹੋ ਚੁੱਕਿਆ ਹੈ ਅਤੇ ਆਤਮ ਹੱਤਿਆ ਕਰ ਰਿਹਾ। ਦੂਜਿਆਂ ਦਾ ਢਿੱਡ ਭਰ ਭਰ ਕੇ ਕੈਮੀਕਲ ਪਾ ਪਾ ਕੇ ਨਕਲੀ ਤਰੱਕੀ ਦੇ ਚੱਕਰਾਂ ਦੇ ਵਿੱਚ ਕੋਠੇ ਤੇ ਚੜ੍ਹ ਗਏ, ਪਰ ਬਾਅਦ ਦੇ ਵਿੱਚ ਇਹੀ ਪੌੜੀ ਖਿੱਚ ਲਈ ਗਈ। ਤੁਹਾਨੂੰ ਕਿੱਦਾਂ ਦਾ, ਜੇ ਤੁਹਾਨੂੰ ਅੱਜ ਦਾ ਸ਼ੋਅ ਵਧੀਆ ਲੱਗਾ ਪਲੀਜ਼ ਸਬਸਕ੍ਰਾਈਬ ਕਰਨਾ ਅਤੇ ਲਾਈਕ ਕਰਨਾ ਅਤੇ ਸ਼ੇਅਰ ਕਰਨਾ। ਧੰਨਵਾਦ।